ਉਹ ਕਿਨਹਿਰੀ ਜੀ ਦੀ ਵਾਦੀ ਤੇ ਪਹਾੜਾਂ ਦੇ ਦਮ ਵਿੱਚ ਅੱਲਾਹ ਤਾਲਾ ਨੇ ਦੁਰਗਾ ਨੂੰ ਇੱਥੇ ਬਸੇਰਾ ਦਿੱਤਾ, ਔਰ ਜਿਹਨਾਂ ਇੱਥੇ ਬਸੇਰਾ ਕੀਤਾ ਖੁਦਾ ਨੇ ਸਵੇਰਾ ਉਹਨਾਂ ਨੂੰ ਦਿੱਤਾ। ਤੁਸੀਂ ਇੱਥੇ ਰਾਤ ਗੁਜ਼ਾਰੋਗੇ, ਇੱਥੇ ਬਜ਼ਾਇਰਨ ਤੇ ਰਾਤ ਹੋਏਗੀ, ਲੇਕਿਨ ਤੁਹਾਡੀ ਜ਼ਿੰਦਗੀ ਵਿੱਚ ਇਨਸ਼ਾਅੱਲਾ ਐਸਾ ਸਵੇਰਾ ਆਏਗਾ ਕਿ ਆਮਾਲ ਹੋ, ਅਫਕਾਰ ਹੋ, ਕਿਰਦਾਰ ਵਿੱਚ ਰਫਤਾਰ ਹੋ, ਬਹਾਰ ਵਿੱਚ ਕਦੇ ਵੀ ਅੰਧੇਰਾ ਨਹੀਂ ਆਏਗਾ। ਤੁਸੀਂ ਸਾਰੇ ਅਹਬਾਬ ਮੌਜੂਦ ਹੋ ਤੇ ਮੇਰਾ ਦਿਲ ਕਰ ਰਿਹਾ ਕਿ ਮੈਂ ਤੁਹਾਨੂੰ ਇੱਕ ਸੋਹਣੀ ਜਿਹੀ ਨਸੀਹਤ ਪਹਿਲੇ ਆਪਣੇ ਆਪ ਨੂੰ ਕਰਾਂ ਤੇ ਫਿਰ ਆਪਣੇ ਆਪ ਨੂੰ ਵੇਖ ਕੇ ਤੇ ਫਿਰ ਮੈਂ ਤੁਹਾਨੂੰ ਨਸੀਹਤ ਕਰਾਂ। ਇੱਕ ਨੌਜਵਾਨ ਬੱਚਾ ਇੱਕ ਬਜ਼ੁਰਗ ਕੋਲ ਗਿਆ, ਪੰਜਾਬੀ ਸਵਾਸ ਬੋਲ ਰਿਹਾ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਸਮਝ ਆ। ਨੌਜਵਾਨ ਪੰਜਾਬੀ ਇੱਕ ਦਰਵੇਸ਼ ਬਜ਼ੁਰਗ ਕੋਲ ਗਿਆ ਤੇ ਉਹਨੂੰ ਕਹਿੰਦਾ ਜੀ ਮੈਨੂੰ ਬਾਬਾ ਜੀ ਇੱਕ ਨਸੀਹਤ ਕਰੋ। ਚਾ ਤੁਸੀਂ ਸਾਰੇ ਸਮਝ ਰਹੇ ਹੋ? ਉਹਨਾਂ ਆਖਿਆ ਕਿ ਬਾਬਾ ਜੀ ਮੈਨੂੰ ਨਸੀਹਤ ਕਰੋ। ਚਾ ਆਪਨੇ ਫਰਮਾਇਆ, ਬੱਚਿਆ ਕਦੇ ਤੂੰ ਭਾਂਡਾ ਧੋਤਾ, ਕਦੇ ਤੂੰ ਦੇਸ਼ਕੀ ਧੋਤੀ? ਉਹਨੇ ਕਿਹਾ ਬਾਬਾ ਜੀ ਕਈ ਵਾਰ ਧੋਤੀ, ਇਸ ਤੋਂ ਵੱਡੀ ਹੋਰ ਕੀ ਨਸੀਹਤ ਕਰਾਂਗਾ। ਉਹਨਾਂ ਵਕਤ ਨੌਜਵਾਨ ਕਹਿੰਦਾ ਹੈ ਇਸ ਵਿੱਚ ਕਿਹੜੀ ਨਸੀਹਤ ਦੀ ਗੱਲ ਹੈ, ਸੁਬਹ ਸ਼ਾਮ ਭਾਂਡੇ ਆਂਡੀ ਧੋਂਦੇ ਰਹਿੰਦੇ ਆ, ਘਰਾਂ ਵਿੱਚ ਵੀ ਧੋਂਦੇ, ਬਾਹਰ ਵੀ ਧੋਂਦੇ, ਮਰਦ ਔਰਤ ਧੋਂਦੇ, ਤੇ ਅਸੀਂ ਨਸੀਹਤ ਕੀ ਹੈ? ਤੇ ਬੱਚਿਆ ਇਸ ਵਿੱਚ ਆਪਨੇ ਫਰਮਾਇਆ ਬੱਚਿਆ ਇਸ ਵਿੱਚ ਬੜੀ ਨਸੀਹਤ ਹੈ। ਬੱਚਿਆ ਨਸੀਹਤ ਕਿਹੜੀ? ਆਪਨੇ ਫਰਮਾਇਆ ਦੇਖੋ ਪੁੱਤਰ, ਦੇਸ਼ ਕੀ ਅੰਦਰੋਂ ਜ਼ਿਆਦਾ ਧੋਤੀ ਜਾਂਦੀ, ਬਾਹਰੋਂ ਘੱਟ। ਅੰਦਰੋਂ ਦੇਸੀ ਜ਼ਿਆਦਾ ਧੋਤੀ ਜਾਂਦੀ ਤੇ ਬਾਹਰੋਂ ਘੱਟ, ਤੇ ਜੇ ਅੰਦਰੋਂ ਹੀ ਗੰਦੀ ਹੋਵੇ ਤੇ ਇਹਦੇ ਵਿੱਚ ਖਾਣਾ ਬੰਦਾ ਹੋਰ ਪਕਾਵੇ ਤੇ ਕਿਆ ਖਾਣਾ ਉਸ, ਤੇ ਜੇ ਸਾਫ਼ ਸੁਥਰਾ ਪਾਕ ਖਾਣਾ ਖਾਣਾ ਹੋਵੇ ਤੇ ਉਹਦੇ ਵਾਸਤੇ ਜ਼ਰੂਰੀ ਹੈ ਕਿ ਭਾਂਡਾ ਅੰਦਰੋਂ ਸਹੀ ਸਾਫ਼ ਕੀਤਾ ਜਾਏ, ਬਾਹਰੋਂ ਨਾ ਵੀ ਸਾਫ਼ ਹੋਵੇ, ਅੰਦਰੋਂ ਸਾਫ਼ ਹੋਵੇ ਤੇ ਬੰਦਾ ਖਾ ਲੈ। ਦਰਵੇਸ਼ ਨੇ ਇਸ ਨਸੀਹਤ ਦੇ ਜ਼ਰੀਏ ਗੱਲ ਇਹ ਦੱਸੀ ਕਿ ਅਗਰ ਤੁਹਾਡੇ ਕੋਲ ਦੁਨੀਆਂ ਦਾ ਮਾਲ ਇਤਨਾ ਨਹੀਂ ਕਿ ਆਪਣਾ ਆਪ ਸੰਵਾਰ ਸਕੋ, ਲੇਕਿਨ ਤੁਹਾਡੇ ਕੋਲ ਈਮਾਨ ਦੀ ਇਤਨੀ ਦੌਲਤ ਹੈ ਕਿ ਤੁਸੀਂ ਅਗਰ ਅੰਦਰ ਦਾ ਭਾਂਡਾ ਧੋਣਾ ਚਾਹੋ ਤੇ ਸਾਫ਼ ਸੁਥਰਾ ਕਰ ਸਕਦੇ ਹੋ। ਅਗਰ ਭਾਂਡਾ ਗੰਦਾ ਹੋਵੇ, ਬੰਦਾ ਨਾ ਖਾ ਸਕੇ, ਤੇ ਕੀ ਖਿਆਲ ਹੈ ਤੁਹਾਡਾ ਉਸ ਦਿਲ ਦੇ ਬਾਰੇ ਚ ਜਿਹੜਾ ਹੋਵੇ ਗੰਦਾ, ਉਸ ਚ ਖੁਦਾ ਕਿਸ ਤਰ੍ਹਾਂ ਹੋ, ਉਸ ਚ ਨੇਕ ਅਮਲ ਆਪਣੀ ਬਾਰਗਾਹ ਚ ਕਬੂਲ ਕਰ ਸਕਦਾ? ਮਾਨੇ ਨਹੀਂ, ਜਿਸ ਤਰ੍ਹਾਂ ਕਿ ਬੰਦਾ ਗੰਦੇ ਬਰਤਨ ਚ ਨਹੀਂ ਖਾ ਸਕਦਾ, ਇਸ ਤਰ੍ਹਾਂ ਨਾਪਾਕ ਦਿਲ ਵਿੱਚੋਂ ਖੁਦਾ ਕੋਈ ਅਮਲ ਕਬੂਲ ਨਹੀਂ ਕਰ ਸਕਦਾ। ਇਸ ਵਾਸਤੇ ਪਾਕ ਅਮਲ ਵਾਸਤੇ ਜ਼ਰੂਰੀ ਹੈ ਕਿ ਉਹਦਾ ਦਿਲ ਪਾਕ ਹੋਵੇ, ਔਰ ਜਦੋਂ ਦਿਲ ਪਾਕ ਹੋ ਸੀ ਤੇ ਅਕੀਦਾ ਪਾਕ ਹੋਏਗਾ, ਅਮਲ ਪਾਕ ਹੋਏਗਾ, ਜਿਸਮ ਪਾਕ ਹੋਏਗਾ, ਜ਼ਾਹਿਰ ਪਾਕ ਹੋਏਗਾ, ਬਾਤਨ ਪਾਕ ਹੋਏਗਾ। ਤੇ ਕੋਸ਼ਿਸ਼ ਕਰੋ, ਇਹ ਤੁਸੀਂ ਜ਼ਰਾ ਖਿਆਲ ਕਰੋ ਕਿ ਤੁਸੀਂ ਸਾਫ਼ ਸੁਥਰਾ ਕੱਪੜਾ ਪਾਓ ਔਰ ਉਸ 'ਤੇ ਦਾਗ ਲੱਗ ਜਾਏ, ਤੁਸੀਂ ਦਾਗ ਰਹਿਣ ਦਿੰਦੇ ਹੋ? ਕੋਸ਼ਿਸ਼ ਇਹ ਹੁੰਦੀ ਹੈ, ਲੋਕ ਆਖਣਗੇ ਬੰਦਾ ਔਰ ਇਤਨਾ ਗੰਦਾ, ਤੇ ਜਿਸ ਜ਼ਾਤ ਨੇ ਸਾਰਾ ਬੰਦਾ ਬਣਾਇਆ ਅੰਦਰ ਹੋਵੇ ਗੰਦਾ, ਦੱਸੋ ਖੁਦਾ ਕਬੂਲ ਕਰੇਗਾ? ਦੁਨੀਆਦਾਰ ਦੇ ਸਾਹਮਣੇ ਜਾਣੇ ਵਾਸਤੇ ਤੁਸੀਂ ਕੱਪੜੇ ਸਾਫ਼ ਸੁਥਰੇ ਪਾ ਕੇ ਜਾਂਦੇ ਹੋ, ਬਈ ਉਹ ਰੱਦ ਨਾ ਕਰੇ ਰੱਬ ਦੀ ਬਾਰਗਾਹ ਜਿਹਨੇ ਪੰਜ ਦਫ਼ਾ ਜਾਵੇ ਤੇ ਅੰਦਰੋਂ ਨਾ ਹੋਵੇ, ਤੇ ਫਿਰ ਦੱਸੋ ਅਮਲ ਦਾ ਕੀ ਨਤੀਜਾ ਨਿਕਲੇਗਾ? ਉਸ ਨਤੀਜੇ ਨੂੰ ਪਾਕ ਸਾਫ਼ ਰੱਖਣ ਵਾਸਤੇ, ਦਰਜਾਏ ਕਬੂਲੀਅਤ ਦੇਣੇ ਵਾਸਤੇ, ਉਸ ਮਿਆਰ ਤੱਕ ਲਿਆਉਣ ਵਾਸਤੇ ਜ਼ਰੂਰੀ ਹੈ ਕਿ ਬੰਦਾ ਪਹਿਲੇ ਅੰਦਰੋਂ ਪਾਕ ਹੋਵੇ। ਹੁਣ ਇਹ ਗੱਲ ਦੀ ਅੰਦਰੋਂ ਪਾਕ ਕਿਸ ਚੀਜ਼ ਨਾਲ ਹੋਈਦਾ? ਅੱਲਾਹ ਦੇ ਜ਼ਿਕਰ ਨਾਲ। ਮੇਰੇ ਨਬੀ ਨੇ ਇਰਸ਼ਾਦ ਫਰਮਾਇਆ ਨੇ ਕੁੱਲ ਸ਼ੈਇਨ ਸਕਾਲਾ ਵਸਕਾਲਤੁਲ ਕਲਬ ਜ਼ਿਕਰੁਲਲਾਹ, ਹਰ ਚੀਜ਼ ਨੂੰ ਜਦੋਂ ਜ਼ੰਗ ਲੱਗਦਾ ਹੈ ਤੇ ਉਸਨੂੰ ਪਾਕ ਕਰਨ ਦਾ ਕੋਈ ਨਾ ਕੋਈ ਆਲਾ ਮੌਜੂਦ ਹੁੰਦਾ, ਤੇ ਦਿਲ ਵੀ ਮੈਲਾ ਹੁੰਦਾ, ਦਿਲ ਨੂੰ ਵੀ ਜ਼ੰਗ ਲੱਗਦਾ, ਤੇ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਜਿਸ ਦੇ ਦਿਲ ਨੂੰ ਜ਼ੰਗ ਲੱਗ ਜਾਏ ਔਰ ਦਿਲ ਗੰਦਾ ਹੋ ਜਾਏ ਤੇ ਪਾਕ ਕਰਨਾ ਹੋਵੇ ਤੇ ਅੱਲਾਹ ਦੇ ਜ਼ਿਕਰ ਨਾਲ ਉਸਨੂੰ ਪਾਕ ਕਰੋ, ਪਾਕ ਹੋ ਜਾਏਗਾ, ਸਾਫ਼ ਸੁਥਰਾ ਹੋ ਜਾਏਗਾ, ਦਿਲ ਪਾਕ ਹੋਵੇ ਤੇ ਜਗ੍ਹਾ ਪਾਕ ਦੇ ਕੇ ਖੁਦਾ ਉੱਥੇ ਆਪਣੀ ਰਹਿਮਤਾਂ ਨਾਜ਼ਰ ਕਰ ਦੇ। ਖੁਦਾ ਮੈਨੂੰ ਤੇ ਤੁਹਾਨੂੰ
اتنی توفیق دے وے کہ ظاہر نالوں زیادہ باطن نو پاک اور صاف رکھے. اللہ تعالیٰ تو سارے نو سلامتی نصیب فرمائے. دعا کرو اللہ تعالیٰ حاضری اپنی بارگاہ مستجاب فرمائے, ہر پریشانی دکھ تو خدا نجات عطا فرمائے. جس پیار نال اس آستانے تے آئے ہو اللہ اس آستانے دا فیضان چراغ بنا کے تواڈے سینے وچ روشن رکھے, اور اس روشنی وچ اللہ شریعت و طریقت دے فیضان نال اور دین و دنیا دے فیضان نال خدا تو مالا مال فرمائے, باقی ساری مرادا اللہ پوریا فرمائے. اللہ پاک نبی پاک صلی اللہ علیہ وسلم دی محبت وچ جینا تے مرنا نصیب فرمائے. صلی اللہ تعالی علی خیر خلقہ محمد وعلی آلہ وصحبہ اجمعین برحمتک یا ارحم الراحمین. میں تو اللہ اور اس کے رسول دے حوالے کر